जन्म मरण के बंधन से मुक्त हो जाता है, खलास हो जाता है।
ਐਸਾ ਗਿਆਨ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਈਵ ਅਖੰਡਾ ਸੋਹੇ ਬਾਤੀ ਤ੍ਰਿਕੁਟੀ ਜੋਤ ਜਲਿਤ ਜਾਤੀ ਹਰ ਦੇ ਨਾਮ ਰੂਪੀ ਦੀਵੇ ਵਿੱਚ ਹਰ ਦੇ ਪ੍ਰਕਾਸ਼ ਦਾ ਗਿਆਨ ਦਾ ਅਖੰਡ ਘਿਓ ਪਿਆ ਹੈ। ਕੀਵ ਅਖੰਡਾ ਸੋਹੇ ਬਾਤੀ ਔਰ ਇਸ ਵਿੱਚ ਪ੍ਰਕਾਸ਼ ਦੇ ਨਾਮ ਦੇ ਗਿਆਨ ਦੀ ਬੱਤੀ ਜਗ ਰਹੀ ਹੈ। ਤ੍ਰਿਕੁਟੀ ਜੋਤ ਜਲੇ ਦਾਤੀ ਔਰ ਅੱਖਾਂ ਦੇ ਉੱਪਰ ਜੀਵ ਦੇ ਅੰਦਰ ਤ੍ਰਿਕੁਟੀ ਵਿਖੇ ਉਹ ਜੋ ਨਾਮ ਦੀ ਜੋਤ ਹੈ, ਗਿਆਨ ਦੇ ਪ੍ਰਕਾਸ਼ ਦੀ ਜੋਤ ਹੈ, ਨਿਰੰਤਰ ਜਗਦੀ ਹੈ ਔਰ ਉਸ ਜੋਤ ਦਾ ਕੌਣ ਅਨੁਭਵ ਕਰਦਾ ਹੈ? ਜਗਤ ਗੁਰਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ, ਸਤ ਗੁਰਿਆ ਉਹ ਪੜ੍ਹੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕਹੇ ਗੁਣ ਵਿਦਿਆ ਨਰਕੋ ਜਾਣ ਜਾਣ। ਜਿਹੜੇ ਜੀਵ ਵਿਦਿਆ ਪੜ੍ਹਦੇ ਹਨ ਔਰ ਸਤ ਨਾਲ ਜੁੜਦੇ ਹਨ, ਇਸ ਲਈ ਜਗਤ ਗੁਰਦਾਸ ਮਹਾਰਾਜ ਨੇ ਗਿਆਨ ਦੀ ਪ੍ਰਾਪਤੀ ਕਰਨ ਦਾ ਉਪਦੇਸ਼ ਦਿੱਤਾ, ਸਤ ਗਿਆਨ ਦੀ ਪ੍ਰਾਪਤੀ ਕਰਨ ਦਾ। ਸਤ ਵਿਦਿਆ ਕੋ ਪੜ੍ਹੇ ਪ੍ਰਾਪਤ ਕਰੇ ਸਦਾ ਗਿਆਨ ਔਰ ਵਿਦਾਸ ਜਗਤ ਗੁਰਦਾਸ ਮਹਾਰਾਜ ਉਚਾਰਨ ਕਰਦੇ ਹਨ ਕਿ ਜੀਵ ਨੂੰ ਹਮੇਸ਼ਾ ਹੀ ਆਪਣੇ ਅੰਦਰ ਗਿਆਨ ਦੀ ਪ੍ਰਾਪਤੀ ਦੇ ਯਤਨਸ਼ੀਲ ਰਹਿਣਾ ਚਾਹੀਦਾ ਹੈ। ਰਵਿਦਾਸ ਕਹੇ ਗੁਣ ਵਿਦਿਆ ਨਰਕੋ ਜਾਣ ਅਜਾਣ। ਜਗਤ ਗੁਰਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਵਿਦਿਆ ਤੋਂ ਬਿਨਾਂ, ਗਿਆਨ ਤੋਂ ਬਿਨਾਂ, ਸਭ ਤੋਂ ਬਿਨਾਂ ਇਹ ਜੀਵ ਅਗਿਆਨੀ ਹੈ ਔਰ ਇੱਕ ਪੜ੍ਹਿਆ ਲਿਖਿਆ ਜੀਵ ਬੇਮਾ ਭਰਮਾ ਵਿੱਚ, ਕਰਮ ਕਾਂਡਾਂ ਵਿੱਚ, ਵਿਡੰਬਰਾਂ ਵਿੱਚ ਪੈ ਜਾਂਦਾ ਹੈ। ਪਰ ਜੋ ਸਤ ਨਾਲ ਜੁੜਦਾ ਹੈ ਉਹ ਜੀਵ ਹਮੇਸ਼ਾ ਹੀ ਅਡੰਬਰਾਂ ਤੋਂ ਮੁਕਤ ਹੋ ਜਾਂਦਾ ਹੈ, ਗਿਆਨਤਾ ਤੋਂ ਮੁਕਤ ਹੋ ਕੇ ਆਪਣੇ ਅੰਦਰ ਗਿਆਨ ਦਾ ਪ੍ਰਕਾਸ਼ ਕਰ ਲੈਂਦਾ ਹੈ। ਗੁਰੂ ਸਭ ਹਸ ਅਗ ਮੈਂ ਜਾਣੇ ਢੂੰਡੇ ਕੋਈ ਖੰਡ ਸਾਸਤਰ ਨਵੇਂ ਕਿਤੂ ਭਵੇਦ ਨਿਸ਼ਾਨੇ। ਗੁਰੂ ਹੈ ਉਹ ਅਗਮ ਕੰਮ ਤੋਂ ਰਹਿਤ ਹਸ ਨੂੰ ਜਾਣਦਾ ਹੈ, ਜੀਵ ਨੂੰ ਸਮਝਾਉਂਦਾ ਹੈ। ਪਰ ਜੀਵ ਅਗਿਆਨਤਾ ਬਸ ਕੋਈ ਸਰੀਰ ਯਾਤਰਾ ਵਿੱਚ, ਕੋਈ ਵੇਦਾਂ ਵਿੱਚ ਭਟਕ ਰਿਹਾ ਹੈ। ਹਰ ਦੇ ਨਾਮ ਤੋਂ ਬਿਨਾਂ ਇਸ ਜੀਵ ਨੂੰ ਸਾਦਾ ਮਾਰਗ ਪ੍ਰਾਪਤ ਨਹੀਂ ਹੁੰਦਾ। ਇਸਦੇ ਜਗਤ ਗੁਰਦਾਸ ਮਹਾਰਾਜ ਜੀ ਨੇ ਵਿਸ਼ਵ ਨੂੰ ਉਪਦੇਸ਼ ਬਖਸ਼ਿਸ਼ ਕੀਤੇ ਹਨ, ਕਰਮ ਅਕਰਮ ਜਾਣੀਏ ਸੰਕਾ ਸੁਨ ਵੇਦ ਪੁਰਾਣ, ਸੰਸਾ ਸਾਧਿਯੋ ਵਿਪਸੇ ਕੌ ਇਹ ਮਾਨ। ਵੇਦਾਂ ਸ਼ਾਸਤਰਾਂ ਨੂੰ ਪੜ੍ਹ ਕੇ ਜੀਵ ਦੇ ਮਨ ਵਿੱਚ ਸ਼ੰਕੇ ਉੱਪਰ ਉੱਠਦੇ ਹਨ, ਕਿਹੜਾ ਕਰਮ ਕੀਤਾ ਜਾਵੇ, ਕਿਹੜਾ ਲਾਭ ਕੀਤਾ ਜਾਵੇ। ਔਰ ਜਦ ਤੱਕ ਜੀਵ ਦੇ ਮਨ ਵਿੱਚ ਸ਼ੰਕਾ ਬਣਿਆ ਰਿਹਾ, ਸੰਸਾ ਬਣਿਆ ਰਿਹਾ, ਉਹਨਾਂ 'ਚ ਇਸਦੇ ਭਗਵਾਨ ਦਾ ਨਾਸ ਨਹੀਂ ਹੁੰਦਾ, ਉਸਦੇ ਅੰਦਰ ਗਿਆਨ ਦਾ ਪ੍ਰਕਾਸ਼ ਨਹੀਂ ਹੁੰਦਾ। ਇਸਦੇ ਜਗਤ ਗੁਰਦਾਸ ਮਹਾਰਾਜ ਜੀ ਨੇ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕੀਤੇ ਹਨ ਕਿ ਜੀਵ ਨੂੰ ਹਮੇਸ਼ਾ ਹੀ ਸੱਤ ਮਾਰਗ 'ਤੇ ਚੱਲਣਾ ਚਾਹੀਦਾ ਹੈ। ਕਾਇਮ ਦਾਇਮ ਆਰਾਮ ਇੱਕ ਦੋਹੀ ਸੱਤ ਮਾਂ, ਰਵਿਦਾਸ ਨਾਮ ਸਤਿਗੁਰ ਮਿੱਥਾ ਸਭ ਕੁਝ ਜਾਣ, ਹਮੇਸ਼ਾ ਅਟਲ ਰਹਿਣ ਵਾਲਾ
ਇੱਕ ਹਰ ਦਾ ਨਾਮ ਹੈ ਔਰ ਦੂਸਰਾ ਸਤ ਅਤੇ ਮਾਨ ਹੈ। ਹਰ ਦੇ ਨਾਮ ਤੋਂ ਬਿਨਾਂ, ਸਤ ਤੋਂ ਬਿਨਾਂ ਸਭ ਕੁਝ ਮਿੱਥਾ ਹੈ। ਜਗਤ ਗੁਰਦਾਸ ਮਹਾਰਾਜ ਜੀ ਨੇ ਇਸ ਸੰਸਾਰ ਵਿੱਚ ਆ ਕੇ ਸੱਚੇ ਮਨ ਦੇ ਨਾਲ ਹਰ ਦੀ ਸੱਚੀ ਪੂਜਾ ਕਰਨ ਦਾ ਉਪਦੇਸ਼ ਬਖਸ਼ਿਸ਼ ਕੀਤਾ। ਮਨ ਹੀ ਪੂਜਾ, ਮਨ ਹੀ ਧੂਪ, ਮਨ ਹੀ ਸਿਉ ਸਹਿ ਸਰੂਪ, ਮਨ ਵਿੱਚ ਹਰ ਨੂੰ ਯਾਦ ਕਰਨਾ ਇਹੀ ਸੱਚੀ ਪੂਜਾ ਹੈ, ਇਹੀ ਧੂਪ ਦਿਖਾਉਣਾ ਹੈ। ਔਰ ਚੌਥੀ ਅਵਸਥਾ ਸਹਿਜ ਅਵਸਥਾ ਵਿੱਚ ਪਹੁੰਚ ਕੇ ਹਰ ਦੇ ਸਰੂਪ ਦਾ ਅਨੁਭਵ ਕਰਨਾ ਹੀ ਪੰਚ ਅਵਸਥਾ ਹੈ। ਔਰ ਜੀਵਾਂ ਦੇ ਕਲਿਆਣਕਾਰੀ ਮਾਰਗ ਸਰਵਣ ਕਰਾਇਆ ਕਹਿਰ ਅਰਦਾਸ ਦੇਖਾ ਹਮ ਮਾਹੀ ਸਕਲ ਜੋ ਜੋ ਸਮਨਾਹੀ। ਕਿ ਅਸੀਂ ਆਪਣੇ ਅੰਦਰ ਅਨੁਭਵ ਕੀਤਾ ਹੈ ਕਿ ਹਰ ਦੇ ਇੱਕ ਰੋਮ ਬਰਾਬਰ ਪ੍ਰਕਾਸ਼ ਦਾ ਮੁਕਾਬਲਾ ਦੁਨੀਆਂ ਦਾ ਸਾਰਾ ਪ੍ਰਕਾਸ਼ ਇਕੱਠਾ ਹੋ ਕੇ ਨਹੀਂ ਕਰ ਸਕਦਾ। ਔਰ ਨਾਮ ਤੇਰੇ ਕੀ ਜੋਤ ਲਗਾਈ ਭਇਓ ਪਿਆਰੋ ਭਵਨ ਸਕਲਾ। ਜਿਸ ਵੇਲੇ ਜ਼ਮੀਨ ਦੇ ਅੰਦਰ ਨਾਮ ਦੀ ਜੋਤ ਜਗਦੀ ਹੈ ਤਾਂ ਸਾਰਾ ਸੰਸਾਰ ਜਗਮਗਾਇਆ ਹੋਇਆ ਅਨੁਭਵ ਹੁੰਦਾ ਹੈ। ਜਗਤ ਗੁਰੂ ਸਤਿਗੁਰੂ ਦਾਸ ਮਹਾਰਾਜ ਜੀ ਦੀ ਕ੍ਰਾਂਤੀਕਾਰੀ ਕਲਿਆਣਕਾਰੀ ਮਾਨਵਤਾਵਾਦੀ ਸਮਾਜਵਾਦੀ ਔਰ ਅਧਿਆਤਮਿਕ ਵਿਚਾਰਧਾਰਾ ਅੰਮ੍ਰਿਤ ਬਾਣੀ ਸਤਿਗੁਰੂ ਦਾਸ ਮਹਾਰਾਜ ਦੇ ਰੂਪ ਵਿੱਚ ਵਿਸ਼ਵ ਵਿਖਿਆਤ ਹੈ, ਜਿਸ ਨੂੰ ਵਿਸ਼ਵ ਭਰ ਦੇ ਸੰਗਤਾਂ ਵਿਸ਼ਵ ਦੀਆਂ ਅਨੇਕਾਂ ਭਾਸ਼ਾਵਾਂ ਵਿੱਚ ਪੜ੍ਹ ਕੇ ਆਪਣੇ ਜੀਵਨ ਨੂੰ ਸਫਲ ਬਣਾ ਰਹੀਆਂ ਹਨ। ਜਗਤ ਗੁਰੂ ਸਤਿਗੁਰੂ ਦਾਸ ਜੀ ਮਹਾਰਾਜ ਅੰਮ੍ਰਿਤ ਬਾਣੀ ਦੇ ਸਮੁੱਚੀ ਮਾਨਵਤਾ ਨੂੰ ਪਾਵਨ ਉਪਦੇਸ਼ ਬਖਸ਼ ਕਰਦੇ ਹਨ। ਹਾਂਜੀ,